ਮਾਮਲਾ ਯਾਰ ਕੁਛ ਨੀ, ਪੈਸੇ ਲੈਣੇ ਉਹਨਾਂ ਕੋਲੋਂ, ਪੈਸੇ ਦੇ ਚੱਕਰ ਚ ਗਏ ਸੀ, ਉਹਨਾਂ ਨੇ ਖੜੇ ਹੋ ਕੇ ਸੱਟਾਂ ਮਾਰੀਆਂ ਇਕੱਲੇ ਦੇਖ ਕੇ 15-20 ਜਣਿਆਂ ਨੇ, ਉਹਨਾਂ ਤਾਰੀ। ਆਪਣੇ ਪੈਸੇ ਲੈਣ ਗਏ ਇੱਕ ਸਰਕਾਰੀ ਮੁਲਾਜ਼ਮ ਨੂੰ ਬਦਮਾਸ਼ਾਂ ਨੇ ਕੁੱਟ ਕੁੱਟ ਮਾਰ ਦਿੱਤਾ ਔਰ ਪਰਿਵਾਰ ਨੇ ਕੱਲੇ ਕੱਲੇ ਦਾ ਨਾਮ ਲੈ ਕੇ ਖੁਲਾਸੇ ਕੀਤੇ ਨੇ। 1.5 ਲੱਖ ਦਾ ਇਹ ਰੌਲਾ ਸੀ ਔਰ ਇਹ ਸਰਕਾਰੀ ਮੁਲਾਜ਼ਮ ਆਪਣੇ ਪੈਸਿਆਂ ਦੀ ਮੰਗ ਕਰਦਾ ਸੀ, ਤਾਂ ਇਹਨਾਂ ਨੂੰ ਬੁਲਾਇਆ ਗਿਆ ਔਰ ਕੁੱਝ ਬਦਮਾਸ਼ਾਂ ਨੇ, ਜਿਨ੍ਹਾਂ ਦੀ ਗਿਣਤੀ 10 ਤੋਂ 15 ਦੱਸੀ ਗਈ ਹੈ, ਇਹਨਾਂ ਦੇ ਵੱਲੋਂ ਕਤਲ ਕੀਤਾ ਗਿਆ ਤੇ ਇਸ ਤਰ੍ਹਾਂ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਔਰ ਫਿਰ ਇਹਨਾਂ ਦੋਵਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਇੱਕ ਦੀ ਮੌਤ ਹੋਈ। ਜਿਸ ਦੀ ਜਾਨ ਚਲੀ ਗਈ ਉਹ ਨਗਰ ਨਿਗਮ ਦਾ ਕਰਮਚਾਰੀ ਦੱਸਿਆ ਜਾ ਰਿਹਾ। ਜਲੰਧਰ ਦੇ ਬੂਟਾ ਪਿੰਡ ਦੇ ਕੋਲ ਇਹ ਮਾਮਲਾ ਸਾਹਮਣੇ ਆਇਆ। ਘਟਨਾ ਮੌਕੇ 2 ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋਈ ਔਰ ਦੂਜੇ ਦੀ ਜਾਨ ਬਚ ਗਈ। ਹਸਪੀਟਲ ਦੇ ਵਿੱਚ ਉਸ ਨੂੰ ਭਰਤੀ ਕਰਵਾਇਆ ਗਿਆ ਤਾਂ ਹਸਪੀਟਲ ਦੇ ਬਾਹਰ ਪਰਿਵਾਰ ਦਾ ਗੁੱਸਾ 7ਵੇਂ ਆਸਮਾਨ ਤੇ ਚੜ੍ਹ ਗਿਆ। ਰੋ ਰੋ ਕੇ ਉਹਨਾਂ ਨੇ ਕੱਲੇ ਕੱਲੇ ਦੇ ਨਾਮ ਦੱਸੇ ਨੇ, ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਾਮਲਾ ਯਾਰ ਕੁਛ ਨੀ, ਪੈਸੇ ਲੈਣੇ ਉਹਨਾਂ ਕੋਲੋਂ, ਪੈਸੇ ਦੇ ਚੱਕਰ ਚ ਗਏ ਸੀ, ਉਹਨਾਂ ਨੇ ਖੜੇ ਹੋ ਕੇ ਸੱਟਾਂ ਮਾਰੀਆਂ ਇਕੱਲੇ ਦੇਖ ਕੇ 15-20 ਜਣਿਆਂ ਨੇ, ਉਹਨਾਂ ਤਾਰੀ ਇੱਕ ਤਾਰੀ ਜੋਨੀ ਨਾਲ ਇੱਕ ਸੀਗਾ ਸੁੱਖਾ, ਉਹ ਭੰਡਾ ਦਾ ਮੁੰਡਾ ਸੁੱਖਾ, ਉਹ ਸੀਗਾ ਕਿੱਥੇ ਦੇ ਰਹਿਣ ਵਾਲੇ, ਉਹ ਜੱਲੋਵਾਲ ਦੇ, ਰਾਜ ਦੇ ਪੈਸੇ ਲੈਣੇ ਉਹਨਾਂ ਕੋਲੋਂ, ਪੈਸੇ ਲੈਣ ਗਏ ਸੀ ਉੱਥੇ ਸ਼ਰਿਆਮ ਜੂਆ ਖੜਾਉਂਦੇ ਆ, ਜੂਆ ਖੜਾਉਂਦੇ ਉੱਥੇ ਚੋਰੀਆਂ ਕਰਾਉਂਦੇ ਉੱਥੇ, ਤੂੰ ਚਿੱਟਾ ਵੇਚਦਾ ਸ਼ਰਿਆਮ। ਮਾਤਾ ਨੂੰ ਮਿਲਾ ਗਿਆ, ਮਾਤਾ ਭਾਜੀ ਇੱਧਰ ਮੇਰੀ ਗੱਲ ਸੁਣੋ, ਭਾਜੀ ਕੀ ਨਾਮ ਭਾਜੀ, ਨਾਂ ਕੀ ਆਪਣਾ, ਮੇਰਾ ਮੇਰਾ ਲੱਕੀ ਲੱਕੀ ਭਾਜੀ ਕੀ ਗੱਲ ਕੀ ਹੋਈ ਸੀ? ਗੱਲ ਕੁਛ ਨੀ ਭਾਜੀ, ਉਹਨਾਂ ਕੋਲੋਂ ਪੈਸੇ ਲੈਣੇ ਤਾਰੀ ਦਾ ਜੋਨੀ ਕੋਲੋਂ। ਅੱਛਾ ਜੀ, ਪੈਸਿਆਂ ਦੇ ਚੱਕਰ 'ਚ ਗਏ ਸੀਗੇ ਭਾਜੀ? ਤੁਹਾਡੇ ਕੀ ਲੱਗਦੇ ਨੇ ਜਿਨ੍ਹਾਂ ਦੀ ਡੈਥ ਹੋਈ ਹੈ? ਉਹ ਮੇਰੇ ਜੀਜੇ ਦਾ ਵੱਡਾ ਭਰਾ ਆ। ਕੀ ਨਾਮ ਭਾਜੀ ਦਾ? ਆਹ ਮੇਰੀ ਛੋਟੀ ਭੈਣ ਹੈ। ਹਾਂਜੀ, ਉਹਦਾ ਨਾਮ ਦੀਪਕ ਕੁਮਾਰ ਹੈ। ਉਹ ਮੇਰੇ ਜੀਜੇ ਦਾ ਵੱਡਾ ਭਰਾ ਆ। ਉਮਰ ਕਿੰਨੀ? ਹਾਂਜੀ 32 ਸਾਲ ਆ। ਦੇਖੋ ਮੈਰਿਡ ਆ ਭਾਜੀ? ਮੈਰਿਡ ਆ ਭਾਜੀ, 3 ਬੱਚੇ ਉਹਦੇ। ਅੱਛਾ, ਕਿੱਥੇ ਦੇ ਰਹਿਣ ਵਾਲੇ ਭਾਜੀ? ਇੱਥੇ ਗਾਜੀਗੁੱਲੇ। ਗਾਜੀਗੁੱਲੇ? ਹਾਂਜੀ। ਜਿਹੜਾ ਝਗੜਾ ਹੋਇਆ ਉਹ ਕਿੱਥੇ ਦੇ ਰਹਿਣ ਵਾਲੇ ਆ? ਉਹ ਉੱਥੇ ਜੱਲੋਲਵਾਦੀ ਦੇ। ਕੀ ਹੋਇਆ ਕਿਸੇ ਤੁਹਾਨੂੰ ਪਤਾ? ਭਾਜੀ ਉਹਨਾਂ ਕੋਲ ਪੈਸੇ ਲੈਣੇ ਸੀ। ਅੱਛਾ, 3-4 ਦਿਨ ਹੋ ਗਏ ਪੈਸੇ ਨੂੰ ਕਹਿ ਰਹੇ, ਗੱਲ ਟਾਲੀ ਜਾਂਦੇ ਟਾਲੀ ਜਾਂਦੇ। ਅੱਛਾ ਜੀ, ਅੱਜ ਉਹ ਅੱਜ ਦਾ ਵਾਅਦਾ ਕੀਤਾ ਉਹਨਾਂ ਨੇ, ਪੈਸੇ ਲੈ ਲਿਓ। ਕਿੰਨੇ ਪੈਸੇ ਦਾ ਮਾਮਲਾ?
ਲੋਨ ਕਰਾਇਆ ਪਈ ਭਾਜੀ 2-3 ਲੱਖ ਰੁਪਏ ਦਾ ਸੂਟਾ ਪੀਂਦੇ ਆਪ ਸਾਨੂੰ ਤਾਂ ਹੁਣ ਪਤਾ ਲੱਗਾ ਜਦੋਂ ਹਸਪਤਾਲ ਲੈ ਗਏ ਪੁਲਿਸ ਵਾਲੇ ਜਾ ਕੇ ਜਦੋਂ ਉੱਥੇ ਲੜਾਈ ਹੁੰਦੀ ਪਈ ਜੀ ਜਦੋਂ ਮੈਂ ਗਿਆ ਜੀ ਉੱਥੇ ਇੱਟਾਂ ਰੋੜੇ ਬਹੁਤ ਮਾਰਨ ਦੇ ਪਏ ਸੀਗੇ ਮੇਰੇ ਮਗਰ ਵੀ ਦੌੜੇ 15-20 ਇਹਨਾਂ ਨੇ ਮੈਨੂੰ ਬੜਾ ਲੱਭਿਆ ਉੱਥੇ ਮੈਂ ਫੇਰ ਵੀ ਉੱਥੇ ਆਪਣੇ ਗੈਸ ਏਜੰਸੀ ਆ ਉੱਥੇ ਲੁਕਿਆ ਮੈਨੂੰ 15-20 ਨੇ ਲੱਭਣ ਆਏ ਮੈਨੂੰ ਵੀ ਵੱਢਣ ਪਰ ਮੈਂ ਆਪਣੀ ਜਾਨ ਬਚਾਈ ਕਿੱਥੇ ਦੇ ਰਹਿਣ ਵਾਲੇ ਭਾਈ ਜਿਹੜੇ ਝਗੜਾ ਕਰ ਰਹੇ ਇਹ ਆਪਣੇ ਵਾਦੀ ਦੇ ਕੀ ਨਾਮ ਹੈ ਭਾਜੀ ਉਹਨਾਂ ਦਾ ਤਾਰੀ ਤਾਂ ਜੋਨੀ ਹੈ ਜੀ ਤਾਰੀ ਜੋਨੀ ਇੱਕ ਸੁੱਖਾ ਹੈ ਨਾ ਸੁੱਖਾ ਵੀ ਨਾਲ ਹੀ ਸੀ ਨਾ ਹਾਂਜੀ ਦਾਤ ਸੀਗੇ ਵੱਡੇ ਵੱਡੇ ਜੀ ਅੱਛਾ ਦਾਤ ਖੰਡੇ ਸਾਰਾ ਕੁਝ ਸਿਖਾਣਾ ਕੋ ਭਾਈ ਜੀ ਤੁਹਾਨੂੰ ਕਲੀਅਰ ਦੱਸਦਾ ਕਿ ਕੋਈ ਸਟੇਟਮੈਂਟ ਨਹੀਂ ਸਾਡੇ ਕੋਲ ਹੋਈ ਅਸ਼ੋਕ ਜੀ ਸ਼ਾਮ ਪੀੜਤ ਦਾ ਕਹਿਣਾ ਹੈ ਕਿ ਸ਼ਾਮ 7 ਵਜੇ ਦੀ ਲੜਾਈ ਹੋਈ ਆ ਤੇ ਕੋਈ ਵੀ ਪੁਲਿਸ ਨਹੀਂ ਆਈ ਲੇਕਿਨ ਪੁਲਿਸ ਨੇ ਹਲੇ ਤੱਕ ਕਾਰਵਾਈ ਨਹੀਂ ਹੋਣੀ ਇਨਫੋਰਮੇਸ਼ਨ ਆਈ ਹੁਣ ਦੱਸ ਦਿੰਦਾ ਸਾਡੇ ਕੋਲ ਸਿਵਲ ਹਸਪਤਾਲ ਦੇ ਸਰ ਝਗੜਾ ਹੋਇਆ ਪੀੜਤ ਦਾ ਕਹਿਣਾ ਹੈ ਕਿ ਪੀੜਤ ਦਾ ਕਹਿਣਾ ਹੈ ਕਿ ਸਰ ਯਾਰਾ ਮੰਡੀ 'ਚ ਝਗੜਾ ਹੋਇਆ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਪੀੜਤ ਦਾ ਕਹਿਣਾ ਹੈ ਕਿ ਸਾਡੇ ਕੋਲ ਭਾਜੀ ਇਨਫੋਰਮੇਸ਼ਨ ਆਈ ਕੋਈ ਨਹੀਂ ਹੁਣ ਤੁਸੀਂ ਸਵਾਲ ਤੇ ਲੈ ਲਓ ਇੱਕ ਮਿੰਟ ਸਵਾਲ ਮੈਂ ਪਹਿਲਾਂ ਦੱਸਦਾ ਸਿਵਲ ਹਸਪਤਾਲ ਤੋਂ ਸਾਨੂੰ ਮੈਸੇਜ ਆਇਆ ਕਿ ਦਾ ਝਗੜਾ ਹੋਇਆ ਅਸੀਂ ਉੱਥੇ ਜਾ ਕੇ ਪਤਾ ਕਰ ਲਿਆ ਉਸ ਤੋਂ ਬਾਅਦ ਸਿਵਲ ਹਸਪਤਾਲ ਆਏ ਅਸ਼ੋਕ ਜੀ ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਜਿਨ੍ਹਾਂ ਨੇ ਸੱਟਾਂ ਮਾਰੀਆਂ ਉਹਨਾਂ ਦਾ ਸ਼ਾਇਦ ਉਹਨਾਂ ਦਾ ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਬ੍ਰਦਰ ਕੋਈ ਸੀਏ ਸਟਾਫ ਵਿੱਚ ਇਹਦੇ ਬਾਰੇ ਅਜੇ ਸਾਨੂੰ ਕੋਈ ਪਤਾ ਨਹੀਂ ਜਿੰਨੇ ਚਿਰ ਸਟੇਟਮੈਂਟ ਨਹੀਂ ਦਿੰਦੇ ਦੀ ਕੁਝ ਨਹੀਂ ਕਹਿ ਸਕਦੇ ਜੀ ਅੱਛਾ ਜਿੰਨੇ ਉਹ ਸਟੇਟਮੈਂਟ ਸਾਨੂੰ ਦੇਣਗੇ ਦੇਣਗੇ ਉਸ ਤੋਂ ਬਾਅਦ ਦੇਖ ਲੈਣਗੇ ਸਰ ਡੈਥ ਕਿਹੜੀ ਹੋਈ ਹੈ ਡੈਥ ਦੀਪ ਕੁਮਾਰ ਜੀ ਦਾ ਦੀਪ ਕੁਮਾਰ ਕੀ ਨਾਮ ਕੀ ਸਰ ਦੱਸ ਦਿਓ ਮਾੜਾ ਕਿੱਥੇ ਦਾ ਰਹਿਣ ਵਾਲਾ ਦੀਪ ਕੁਮਾਰ ਆ ਆ ਬਾਲਮੀ ਕਲੋਨੀ ਗਾਜੀ ਬੋਲੇ ਦਾ ਕੀ ਕੰਮ ਕੀ ਕਰਦਾ ਇਹ ਕਾਰਪੋਰੇਸ਼ਨ ਚ ਹੀ ਅੱਛਾ ਸਰਕਾਰੀ ਕਾਰਪੋਰੇਸ਼ਨ ਮੁਲਾਜ਼ਮ ਸੀ ਮੁਲਾਜ਼ਮ ਹੀ